अटक तरह की असं दवाई जी सीज की है जी, उन्होंने सेल परचेज मैच नहीं करता। तो सस्पैक्टेड टू कंटेन दो असं सैंपल लेते ने, सूँ लगता भी इन नशा हो सकता। सैंपल भेजे हुए ने जी, इन्हें निकलता कुछ बनती कार्रवाई होगी। नशे वाले उन्होंने प्रैगा कहते हैं और ये डेली बेचते हैं जी, ये 100 से 5 देंदे सी जी। इहदे कोल 2 प्रकार के कैप्सूल होंदे सी जी। नशे वाला कैप्सूल लेंदे ने जी, जो कि खा के ये दलेर हो जाते हैं बहुत ज़्यादा। जितने भी बच्चे पढ़ने वाले ज़्यादातर सारे कैप्सूल A to Z हरेक स्कूल का बच्चा इत्थों लेके जाता जी। ਜ਼ਿਲ੍ਹਾ ਸੰਗਰੂਰ ਦੇ ਹਰੇੜੀ ਰੋਡ ਤੇ ਸਨਸਨੀ ਫੈਲ ਗਈ ਜਦੋਂ ਇੱਕ ਦਵਾਈਆਂ ਦੀ ਦੁਕਾਨ ਤੇ ਡਰੱਗ ਇਨਸਪੈਕਟਰ ਪਹੁੰਚਿਆ ਤੇ ਉਸਦੇ ਵੱਲੋਂ ਰੇਡ ਕੀਤੀ ਗਈ। ਦੇਖਣ ਨੂੰ ਆਇਆ ਕਿ ਦੁਕਾਨ ਦੇ ਵਿੱਚ 8 ਤਰ੍ਹਾਂ ਦੀ ਦਵਾਈਆਂ ਦੇ ਅਜਿਹੇ ਸੈਂਪਲ ਬਰਾਮਦ ਹੋਏ ਜੋ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਕਿਉਂਕਿ ਡਰੱਗ ਇਨਸਪੈਕਟਰ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਜਿਹੜੀਆਂ ਦਵਾਈਆਂ ਨੇ ਇਸ ਦਾ ਕੋਈ ਵੀ ਰਿਕਾਰਡ ਦੁਕਾਨਦਾਰ ਦੇ ਕੋਲ ਨਹੀਂ ਹੈ ਤੇ ਦੁਕਾਨ ਨੂੰ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਸੀਲ ਕਰਕੇ ਅੱਗੇ ਕਿਹੜੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਆਓ ਸੁਣਦੇ ਹਾਂ। ਹਾਂਜੀ ਸਰ, ਅੱਜ ਹਰੇੜੀ ਰੋਡ ਵੰਸ਼ਿਕਾ ਮੈਡੀਕਲ ਹਾਲ ਦੇ ਉੱਤੇ ਰੇਡ ਮਾਰੀ। ਕਿੰਨਾ ਕੁ ਸਮਾਨ ਖੜੇ? ਅਟਕ ਤਰ੍ਹਾਂ ਦੀ ਅਸੀਂ ਦਵਾਈ ਜੀ ਸੀਜ਼ ਕੀਤੀ ਹੈ ਜੀ, ਉਹਨਾਂ ਦਾ ਸੇਲ ਪਰਚੇਜ਼ ਮੈਚ ਨਹੀਂ ਕਰਦਾ ਅਤੇ ਉਹ ਮਿਸਯੂਜ਼ ਹੋਣ ਵਾਲੇ ਆਈਟਮਸ ਨੇ ਅਤੇ ਸਸਪੈਕਟਡ ਟੂ ਕੰਟੇਨ 2 ਅਸੀਂ ਸੈਂਪਲ ਲਿੱਤੇ ਨੇ, ਸਾਨੂੰ ਲੱਗਦਾ ਵੀ ਇਹਦੇ 'ਚ ਨਸ਼ਾ ਹੋ ਸਕਦਾ। ਅੱਛਾ। ਹਾਂਜੀ, 2 ਸੈਂਪਲ ਲਿੱਤੇ ਨੇ ਅਤੇ 8 ਤਰ੍ਹਾਂ ਦੀ ਦਵਾਈ ਅਸੀਂ ਸੀਜ਼ ਕੀਤੀ ਆ ਅਤੇ ਅਜੇ ਬਾਕੀ ਕਾਰਵਾਈ ਇਨ ਪ੍ਰੋਸੈਸ ਹੈ, ਬਾਕੀ ਤੁਹਾਨੂੰ ਬਾਅਦ 'ਚ ਉਹ ਕਰ ਦਿੰਦੇ ਸੀ। ਜੇ ਗੱਲ ਆਪਾਂ ਦੁਕਾਨ ਦੇ ਲਾਇਸੈਂਸ ਦੀ ਕਰੀਏ ਤਾਂ ਲਾਇਸੈਂਸ ਕਿਹਦੇ ਨਾਂ 'ਤੇ? ਲਾਇਸੈਂਸ ਜੀ ਸੰਦੀਪ, ਤੁਸੀਂ ਇਹ ਸੰਦੀਪ ਕੁਮਾਰ ਨੇ ਜੀ, ਇਹ ਪਾਰਟਨਰ ਨੇ, ਅਦਰ ਪਾਰਟਨਰ ਇੱਥੇ ਅਵੇਲੇਬਲ ਨਹੀਂ ਹੈਗੇ ਜੀ। ਅੱਛਾ ਜੀ। ਹਾਂਜੀ, ਨਹੀਂ ਜਿਹਦੇ ਨਾਂ 'ਤੇ ਲਾਇਸੈਂਸ ਆ ਉਹ ਲਾਇਸੈਂਸ ਸੀ ਜੀ, ਸੰਦੀਪ ਕੁਮਾਰ ਦੇ ਨਾਂ 'ਤੇ ਨੇ, ਇਹ ਪਾਰਟਨਰ ਨੇ। ਅੱਛਾ ਜੀ। ਜੇ ਆਪਾਂ ਗੱਲ ਕਰੀਏ ਕਿ ਲੋਕਾਂ ਨੇ ਵੀ ਇੱਥੇ ਮਤਲਬ ਕਿ ਕਈ ਸ਼ਿਕਾਇਤਾਂ ਪਈਆਂ ਨੇ ਕਿ ਸਵੇਰੇ ਦਿਨ ਰਾਤ ਅਤੇ ਇੱਥੇ ਮਤਲਬ ਕਿ ਨਸ਼ਾ ਵਿਕਦਾ, ਕੀ ਇਸ ਬਾਰੇ ਕੋਈ ਕਾਰਵਾਈ ਹੋਵੇਗੀ? ਹਾਂਜੀ ਜ਼ਰੂਰ ਹੋਊਗੀ ਜੀ, ਸੈਂਪਲ ਭੇਜੇ ਹੋਏ ਨੇ ਜੀ, ਇਹਨਾਂ 'ਚ ਨਿਕਲਦਾ ਕੁਛ ਬਣਦੀ ਕਾਰਵਾਈ ਹੋਊਗੀ। ਜਿੱਥੇ ਇੱਕ ਪਾਸੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਦਵਾਈਆਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਤਾਂ ਉਹਨਾਂ ਨੂੰ ਲੈਬ ਦੇ ਲਈ ਵਿੱਚ ਟੈਸਟਿੰਗ ਦੇ ਲਈ ਭੇਜਿਆ ਗਿਆ, ਤਾਂ ਦੂਜੇ ਪਾਸੇ ਇਲਾਕਾ ਨਿਵਾਸੀਆਂ ਦਾ ਤਾਂ ਕੁਝ ਦਵਾਈਆਂ ਦੇ ਬਾਰੇ ਹੋਰ ਹੀ ਹੈ ਕਹਿਣਾ, ਆਓ ਸੁਣਦੇ ਹਾਂ। ਆਹ ਦੁਕਾਨ ਤੋਂ ਲੈਣ ਆਏ ਸੀ ਜੀ, ਕੈਪਸੂਲ ਹੁੰਦੇ ਨੇ ਨਸ਼ੇ ਵਾਲੇ, ਉਹਨਾਂ ਨੂੰ ਪ੍ਰੈਗਾ ਕਹਿੰਦੇ ਆ ਔਰ ਇਹ ਡੇਲੀ ਵੇਚਦੇ ਆ ਜੀ। ਅੱਛਾ। ਹਾਂਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੈਂਦਿਆਂ ਨੂੰ? ਆਹੀ 1.5 ਮਹੀਨਾ ਹੋਇਆ ਜੀ। ਅੱਛਾ। ਕਿੰਨੇ ਦਾ ਦਿੰਦੇ ਸੀ ਇਹ ਦਵਾਈ? ਇਹ 100 ਦੇ 5 ਦਿੰਦੇ ਸੀ ਜੀ। ਇਹਦੇ ਕੋਲ 2 ਪ੍ਰਕਾਰ ਦੇ ਕੈਪਸੂਲ ਹੁੰਦੇ ਸੀ ਜੀ, ਇੱਕ ਪਾਤਲ ਇੱਕ ਮੋਟੇ। ਹਾਂਜੀ। ਉਹ ਨਸ਼ੇ ਦੇ ਤੌਰ 'ਤੇ ਆਪਾਂ ਵਰਤਦੇ ਸੀਗੇ? ਹਾਂਜੀ, ਨਸ਼ੇ ਤੌਰ 'ਤੇ ਜੀ। ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਜਗਤਾਰ ਸਿੰਘ ਜੀ, ਅੱਜ ਇੱਕ ਮੈਡੀਸਨ ਦੀ ਦੁਕਾਨ 'ਤੇ ਰੇਡ ਵੀ ਪਈ ਹੈ, ਕੀ ਇੱਥੇ ਵਿਕਦਾ ਸੀਗਾ ਮਾੜਾ ਥੋੜ੍ਹਾ? ਇੱਥੋਂ ਬੱਚੇ ਨਾ ਇੱਕ ਨਸ਼ੇ ਵਾਲਾ ਕੈਪਸੂਲ ਲੈਂਦੇ ਨੇ ਜੀ, ਜੋ ਕਿ ਖਾ ਕੇ ਇਹ ਦਲੇਰ ਹੋ ਜਾਂਦੇ ਨੇ ਬਹੁਤ ਜ਼ਿਆਦਾ। ਬੱਚਿਆਂ ਦੀ ਬੋਲਬਾਣੀ ਦੇ ਵਿੱਚ, ਬੱਚਿਆਂ ਦੀ ਪੜ੍ਹਾਈ, ਜਿੰਨੇ ਵੀ ਬੱਚੇ ਪੜ੍ਹਨ ਵਾਲੇ ਜ਼ਿਆਦਾਤਰ ਸਾਰੇ ਕੈਪਸੂਲ A to Z ਹਰੇਕ ਸਕੂਲ ਦਾ ਬੱਚਾ ਇੱਥੋਂ ਲੈ ਕੇ ਜਾਂਦਾ ਜੀ। ਇਸ ਬੰਦੇ ਨੇ ਬਰਨਾਲਾ ਕੈਂਚੇ ਦੇ ਲਵੇ ਦੀ ਦੁਕਾਨ ਆ ਜੀ, ਜੋ ਕਿ ਅੱਜ ਅਸੀਂ ਨੇ ਆਪਦੇ ਭਤੀਜੇ ਨੂੰ ਮੂਹਰੇ ਲਾ ਕੇ ਇਹਦੀ ਅਸੀਂ ਨੇ ਅੱਜ ਰੇਡ ਕਰਵਾ ਕੇ ਇਹਦੀ ਦੁਕਾਨ ਨੂੰ ਅਸੀਂ ਅੰਦਰੋਂ ਸਮਾਨ ਫੜਾਇਆ। ਕੀ ਨਾਮ ਹੈ ਜੀ? ਰਜਿੰਦਰ ਸਿੰਘ ਹੈ ਜੀ। ਰਜਿੰਦਰ ਸਿੰਘ ਜੀ, ਕਿੱਥੇ ਤੁਹਾਡੀ ਦੁਕਾਨ ਹੈ? ਮੇਰੇ ਰੇੜੇ ਰੋਡ 'ਤੇ ਜੀ। ਇੱਥੇ ਕਿਹੜੀ ਮੈਡੀਸਨ ਦੀ ਦੁਕਾਨ ਹੈ ਜਿੱਥੇ ਨਸ਼ਾ ਵਿਕ ਰਿਹਾ ਜੀ? ਵੰਸ਼ਿਕਾ ਮੈਡੀਕਲ ਆ। ਅੱਛਾ ਜੀ। ਕੀ ਤੁਹਾਨੂੰ ਦਿੱਕਤ ਆਉਣੀ ਹੈ? ਦਿੱਕਤਾਂ ਮੇਰੀ ਦੁਕਾਨ ਦਾ ਜਿੰਦਾ ਤੋੜਿਆ ਗਿਆ ਪਰਸੋਂ। ਅੱਛਾ ਜੀ। ਹਾਂ, ਖੁੱਲਿਆ ਨਹੀਂ ਹੈਗਾ, ਮੇਰਾ ਸਾਰਾ ਸਮਾਨ ਚੱਕਿਆ ਗਿਆ ਹੁੰਦਾ ਸਵੇਰੇ 12:30 ਵਜੇ ਦੀ ਗੱਲ ਹੈ। ਅੱਛਾ ਜੀ। ਹਾਂਜੀ। ਇਹ ਸੰਬੰਧ ਤੁਸੀਂ ਕਿਤੇ ਸ਼ਿਕਾਇਤ ਪਾਈ ਸੀਗੀ? ਸ਼ਿਕਾਇਤ ਤਾਂ ਜੀ ਕਈ ਵਾਰੀ ਰੇਟ ਪੈ ਗਏ ਪਰ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਅੱਛਾ ਜੀ, ਆਪਾਂ ਭੀੜ ਦੀ ਗੱਲ ਕਰੀਏ, ਕਿੰਨੀ ਕੁ ਭੀੜ ਲੱਗਦੀ ਹੈ ਜੀ? ਮੇਲਾ ਲੱਗਿਆ ਰਹਿੰਦਾ ਜੀ ਸਾਰਾ ਦਿਨ। ਅੱਛਾ ਜੀ। ਸਕੂਲ ਵਾਲੇ ਜਵਾਕ ਵੀ ਆਉਂਦੇ ਨੇ, ਪੁਲਿਸ ਵਾਲੇ ਵੀ ਆਉਂਦੇ ਨੇ, ਸਾਰੇ ਤਰ੍ਹਾਂ ਦੇ ਬੰਦੇ ਆਉਂਦੇ ਨੇ। ਕਿੰਨੀ ਕੁ ਉਮਰ ਦੇ ਆਉਂਦੇ ਨੇ ਜੀ ਉਰੇ ਤੱਕ? ਉਰੇ 10-12 ਸਾਲ ਤੋਂ ਲੈ ਕੇ 18 ਸਾਲ ਦੇ, 20 ਸਾਲ ਦੇ, 50 ਸਾਲ ਦੇ ਸਾਰੇ ਆਉਂਦੇ ਨੇ। ਸਕੂਲ ਕਾਲਜ ਦੇ ਬੱਚੇ ਨੇ ਜੀ? ਹਾਂ, ਸਕੂਲ ਕਾਲਜ ਦੇ ਬੱਚੇ ਵੀ ਆਉਂਦੇ ਨੇ। ਸੰਗਰੂਰ ਤੋਂ ਹਰਕਵਲ ਹੈਪੀ ਦੇ ਨਾਲ ਚੜ੍ਹਦੀ ਕਲਾ ਟਾਈਮ TV ਬਿਊਰੋ ਰਿਪੋਰਟ।